ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਗੁੱਡ ਮੋਰਨਿੰਗ ਸਾਰਿਆਂ ਨੂੰ, ਸਾਰਿਆਂ ਨੂੰ ਗੁੱਡ ਮੋਰਨਿੰਗ ਅਤੇ ਮੋਰਨਿੰਗ ਗੁੱਡ ਦੇ ਨਾਲ ਨਾਲ ਤੁਹਾਨੂੰ ਫੇਰ ਵੱਡੀ ਖੁਸ਼ਖਬਰੀ, ਵੱਡੀ ਅਪਡੇਟ ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਸੀਗਾ ਡੇਲੀ ਵੀ ਕੀ ਹਿਲਜੁਲ ਹੋ ਰਹੀ ਆ ਇਮੀਗ੍ਰੇਸ਼ਨ ਨੂੰ ਲੈ ਕੇ ਅਤੇ ਡੌਂਕੀ ਵਾਲਿਆਂ ਨੂੰ ਲੈ ਕੇ ਅਤੇ ਕਿਸ਼ਤੀਆਂ ਨੂੰ ਲੈ ਕੇ। ਉਹ ਕਾਨੂੰਨ ਪਾਸ ਹੋ ਚੁੱਕਾ ਗਜੇਤਾ ਆਫੀਸ਼ੀਅਲ, ਦੇ ਵਿੱਚ ਨਵੀਂ ਫਲੂਸੀ ਦੇ ਜਿਹੜਾ ਰਾਸ਼ਟਰਪਤੀ ਨੇ ਸਾਈਨ ਕਰ ਦਿੱਤੇ ਆ, ਰਾਸ਼ਟਰਪਤੀ ਮਾਤਾ ਰਹਿਲਾ ਤੁਸੀਂ ਵੇਖ ਰਹੇ ਹੋ। ਇਹ ਅੱਜ ਦੀ ਤਾਜ਼ਾ ਖਬਰ ਆ ਦੋਸਤੋ, ਇਹਨੂੰ ਓਪਨ ਕਰਕੇ ਆਪਾਂ ਵੇਣੇ ਆ ਵੀ ਕੀ ਕਹਿੰਦਾ ਮਾਤਾ ਰਹਿਲਾ। 11 ਮਾਰਚ ਸਵੇਰੇ 8:04 ਦੀ ਖਬਰ ਆ। ਮਾਈਗ੍ਰਾਂਟੀ ਮਾਤਾ ਰਹਿਲਾ ਨਾਮ ਦੀ ਫਲੂਸੀ ਪਬਲਿਕਾ ਤੋਂ ਗਜੇਤਾ ਆਫੀਸ਼ੀਅਲ ਦੇ ਵਿੱਚ ਪਬਲਿਕ ਹੋ ਚੁੱਕੀ ਹੈ, ਛਪ ਚੁੱਕੀ ਹੈ ਜਿਹੜਾ ਨਵਾਂ ਕਾਨੂੰਨ, ਜਿਹੜਾ ਨਵਾਂ ਕਾਨੂੰਨ ਇਹਨਾਂ ਨੇ ਬਣਾਇਆ ਸੀਗਾ ਨਵਾਂ ਕਾਨੂੰਨ, ਪਰ ਪੰਜਾਬੀ 'ਚ ਕਰਕੇ ਮੈਂ ਤੁਹਾਨੂੰ ਪੜ੍ਹਾ ਦਿੰਦਾ। ਪ੍ਰਵਾਸੀ ਮਾਤਾ ਰਹਿਲਾ ਪ੍ਰਵਾਹ ਦਾ ਫਰਮਾਨ ਜਾਰੀ ਕੀਤਾ, ਸਰਕਾਰੀ ਗਜਟ ਵਿੱਚ ਪ੍ਰਕਾਸ਼ਿਤ ਹੋ ਚੁੱਕਾ, ਮਤਲਬ ਕਾਨੂੰਨ ਹੈ ਜਿਹੜਾ ਬਣ ਚੁੱਕਾ। ਅਤੇ ਪ੍ਰਵਾਸੀਆਂ ਦੇ ਪ੍ਰਵਾਹ ਨੂੰ ਗਣਰਾਜ ਦੇ ਰਾਸ਼ਟਰਪਤੀ ਸਰਜੀਓ ਮਾਤਾ ਰਹਿਲਾ ਦੁਆਰਾ ਜਾਰੀ ਕੀਤਾ ਗਿਆ ਸੀ, ਅਤੇ ਜਿਸ ਨੂੰ ਬਿੱਲ ਦੀ ਪੇਸ਼ਕਸ਼ ਕੀਤੀ ਸੀ। ਵਿਦੇਸ਼ੀ ਕਾਮਿਆਂ ਦੇ ਕਾਨੂੰਨੀ ਦਾਖਲੇ ਦੇ ਪ੍ਰਵਾਹ ਅਤੇ ਅਨਿਯਮਤ ਇਮੀਗ੍ਰੇਸ਼ਨ ਵਿਰੁੱਧ ਰੋਕਥਾਮ ਲੜਾਈ 'ਤੇ ਇਹਨਾਂ ਨੇ ਜਿਹੜਾ ਵੀਰਵਾਰ ਨੂੰ, ਬੀਤੇ ਵੀਰਵਾਰ ਨੂੰ ਜਿਹੜੀ ਇਹਨਾਂ ਨੇ ਕਤਰੋ ਦੇ ਵਿੱਚ ਇੱਕ ਮੀਟਿੰਗ ਕੀਤੀ ਸੀ, ਮੰਤਰੀ ਮੰਡਲ ਦੀ ਮੀਟਿੰਗ ਹੋਈ ਸੀ ਬੀਤੇ ਵੀਰਵਾਰ ਨੂੰ। ਉਹਦੇ ਵਿੱਚ 12 ਲੇਖ ਕਾਨੂੰਨ ਬਣਾਏ ਗਏ ਸੀ ਜਿਨ੍ਹਾਂ ਨੂੰ ਕਿ ਰਾਸ਼ਟਰਪਤੀ ਨੇ ਹਰੀ ਝੰਡੀ ਦੇ ਦਿੱਤੀ ਸਾਈਨ ਕਰਦੇ ਆ। ਵਿਦੇਸ਼ੀ ਕਾਮਿਆਂ ਦੀ ਪ੍ਰਵੇਸ਼, ਕਾਨੂੰਨੀ ਪ੍ਰਵੇਸ਼ ਮਤਲਬ 1 ਨੰਬਰ 'ਚ ਐਂਟਰੀ ਅਤੇ 27 ਦੇ ਪ੍ਰਭਾਵ। ਅਨਿਯਮਿਤ ਇਮੀਗ੍ਰੇਸ਼ਨ, 2 ਨੰਬਰ ਦੀ ਇਮੀਗ੍ਰੇਸ਼ਨ ਨੂੰ ਰੋਕਣ ਵਾਸਤੇ ਵੀਰਵਾਰ ਨੂੰ ਦਰਸਾਏ ਗਏ। ਇਹ ਵੀਰਵਾਰ ਨੂੰ ਮੈਂ ਤੁਹਾਨੂੰ ਖਬਰ ਉਦੋਂ ਦੱਸੀ ਸੀਗੀ, ਆਪਾਂ ਰਿਕਾਰਡ ਕਰ ਲਈ ਸੀ ਖਬਰ ਵੀ ਇਹਨੇ ਕਿਹੜੇ ਕਿਹੜੇ ਕਾਨੂੰਨ ਬਣਾਤੇ ਆ। ਅਤੇ ਹੁਣ ਗਜੇਤਾ ਆਫੀਸ਼ੀਅਲ ਦੇ ਵਿੱਚ ਦੋਸਤੋ ਮੈਂ ਦੱਸਦਾ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ, ਅੱਜ ਹੁਣ ਮੇਰੇ ਕੋਲ ਟਾਈਮ ਘੱਟ ਆ, ਗਜੇਤਾ ਆਫੀਸ਼ੀਅਲ ਦੇ ਵਿੱਚ ਕੀ ਛਾਪਿਆ, ਮਤਲਬ ਕਿਹੜੇ ਕਿਹੜੇ ਕਾਨੂੰਨਾਂ 'ਤੇ ਸਾਈਨ ਕਰਤੇ ਆ, ਮਤਲਬ ਰਾਸ਼ਟਰਪਤੀ ਨੇ ਸਾਈਨ ਆ ਜਿਹੜੇ ਕਰਤੇ ਆ ਨਵੇਂ ਡਿਕਰੇਤੋ ਦੇ ਉੱਤੇ, ਨਵੇਂ ਡਿਕਰੇਤੋ ਨਵੇਂ ਕਾਨੂੰਨ ਦੇ ਉੱਤੇ ਜਿਹੜੇ ਸਾਈਨ ਆ ਜਿਹੜੇ ਕਰ ਦਿੱਤੇ ਆ ਰਾਸ਼ਟਰਪਤੀ ਨੇ। ਗੁੱਡ ਨਿਊਜ਼ ਆ। ਆਉਣ ਵਾਲੀ ਵੀਡੀਓ 'ਚ ਦੱਸਦਾ ਵੀ ਕੀ ਪਾਸ ਹੋਇਆ ਕੀ ਨਹੀਂ। ਇਹ ਗੁੱਡ ਨਿਊਜ਼ ਆ ਸਾਰੇ ਮੇਰੇ ਵੀਰਾਂ ਨੂੰ ਜਿਹੜੇ ਅਗਲੀ ਫਲੂਸੀ ਦੀ ਵੇਟ ਕਰ ਰਹੇ ਸੀਗੇ। ਹੁਣ ਵੇਖਦੇ ਹਾਂ ਜੇ ਕੀ ਕਿਹਾ ਇਹਨਾਂ ਨੇ। ਉਹ ਗਜੇਤਾ ਆਫੀਸ਼ੀਅਲ ਦੀਆਂ ਸਾਰੀਆਂ ਖਬਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਅੱਜ ਵਾਸਤੇ ਇੰਨਾ ਕੀ, ਸਤਿ ਸ਼੍ਰੀ ਅਕਾਲ।